सब नू निघी दुआ सलाम। दोस्तों अज का वीडियो थोड़ा लंबा हो सकता पर उन्ना ही जरूरी भी, खासकर पंजाबी नौजवानों लई। 23 मार्च 1931, मेरा ख्याल है इस तारीख तो सारी जाणू होवांगे, शहीद होने वाले 3 शख्स जिन्हों चो 2 पंजाबी पर बुल्ला ते ना बस एक दा त्याग सब दा सांझा पर सहरा बहुतात वालों सिर्फ एक दे सिर ते भगत सिंह। एन अनसंग हीरो यानी कि एक अणगौलिया नायक। जी हाँ दोस्तों, अज असी एक ऐसी शख्सियत की बात थोड़े नाल सांझी करांगे जिसनों सुन के शायद तुसी भी कहोगे रियली दैट्स एन अनसंग हीरो। दोस्तों इतिहास दीआं किताबां विच बड़े बड़े नायक महानायक लिखे मिलते हैं ते कुछ नायक मौके दा मीडिया ते लेखक सिरजदे भी ने, लोक नायक जिन्हां दे शब्दावान हौली हौली ऐसियां सिफतां उहनां दे नाल जोड़दे ने कि उह अवतारी पुरश बन जांदे ने। पर कुछ हकीकी लोक नायक भी होंदे ने जो आप तां पर्दे पिछे रहिंदे ने पर उन्हां दी भूमिका ऐसी हुंदी है कि हकूमतां हिला के रख दिंदी है। इन्हां शख्सियतां दी गल जे कोई लेखक करदा भी है तां बहुत वारी हाकमां वल्लों इन्हां दा जिक्र घटा दित्ता जांदा है, फिर लोक चेतनता विच्चों ऐसे महान नायक महान इंसान महान योधे अलोप हो जांदे ने। दोस्तों एक पल ही तुसी भारत के आजादी अंदोलन के योद्धियों को याद करो, दसो कि थोड़ा नायक कौन है। यह दावा करना शायद गलत नहीं होगा कि बहुतों के जहन में भगत सिंह का ही तसवर आया होगा। भगत सिंह की इंग्लिश टोप वाली तस्वीर या फिर बसंती पगड़ी वाला चित्र तुहाडी यादां दे पटल ते छपया होगा, पर भगत सिंह नू याद करदिआं क्यों भुला दिता सुखदेव। शहीद भगत सिंह किवें महान बन गया, किवें महान काम कर गया, किवें साडे ते तुहाडे दिलां दे धड़कण बन गया, सुभाविक है सानू दस्या गया पढ़ाया गया। पर जो उस भगत सिंह दे दिल दी धड़कन सी उसके बचपन 4-5 साल की उम्र तो लैके फांसी दे तख्ते तक नाल लटकण वाला उसका सच्चा दोस्त ईमानदार साथी ते भगत सिंह दा रैबर अज बहुतियां नू याद ने। जी हाँ, ओ अनसंग हीरो है शहीद सुखदेव राज थापर, आ विलेजर देहाती पेंडू यही नाम दिता सी उसके कॉलेज के जमातियां ने, ते यही नाम थां थां उपर बरतानवी हुकूमत दीआं गुप्त रिपोर्टां विच भी सानू लभदा है। पुलिस नू पहली बार 15 अप्रैल 1929 पता लगता है कि उस विलेजर का पूरा नाम है सुखदेव राज थापर पुत्र राम लाल थापर। फिर लाहौर साजिश केस की तहकीकात, खोज पड़ताल दौरान बरतानवी पुलिस को पता लगता है कि ब्रिटिश राज के तख्ता पलट करन दी साजिश करने वाला दिमाग प्रबंधक जत्थेदार कोई होर नहीं बल्कि एहो विलेजर है। ताही ते उसदे मुकदमे का सिरलेख सी द क्राउन वर्सेज सुखदेव एंड अदर्स, बादशाह बनाम सुखदेव राज ते होर जिन्हां दे विच भगत सिंह भी शामिल सी। दोस्तों ये गल स्पष्ट करती है कि ब्रिटिश हुकूमत मानती सी कि सुखदेव ही सब तो वड्डा अते खतरनाक दोषी है, पर अफसोस साडे तुहाडे विच्चों किन्ने किस गल तो जाणू सन या हन या सानू जाणू करवाया गया कि सुखदेव ही उस अंदोलन की रीढ़ की हड्डी सी जो लाला लाजपत राय के कतल तो लैके 23 मार्च 1931 तक चंद्रशेखर आजाद, राजगुरु, शिव वर्मा, जयदेव, राम सरन दास, भगवती चरण गोरा, महावीर, जतन दास, बटुकेश्वर दत्त आदि क्रांतिकारियों ने लड़िया। लाहौर साजिश केस जो स्पेशल ट्रिब्यूनल विच 5 मई 1930 तो लैके 7 अक्टूबर 1930 तक 156 दिनों तक मुजरिमां की गैर हाजिरी च चलाया गया, उसके फैसले विच इस गल का विशेष जिक्र सफा नंबर 134 ते लिखती रूप विच है। सुखदेव मे बी सेड टू हैव बीन द ब्रेन ऑफ द कॉन्स्पिरेसी while Bhagat Singh was its right arm.
ਭਾਵ ਸਾਜਿਸ਼ ਦਾ ਦਿਮਾਗ ਯਕੀਨਨ ਸੁਖਦੇਵ ਦਾ ਹੈ ਅਤੇ ਭਗਤ ਸਿੰਘ ਉਸਦੀ ਸੱਜੀ ਬਾਂਹ। ਦੋਸਤੋ ਕੀ ਇਹ ਬੇਬਸੀ ਦਾ ਅਹਿਸਾਸ ਨਹੀਂ ਕਿ ਸੱਜੇ ਹੱਥ ਦੀ ਤਾਂ ਜੈ ਜੈਕਾਰ ਹੋਈ ਹੋ ਰਹੀ ਹੈ, ਹੋਣੀ ਚਾਹੀਦੀ ਵੀ ਹੈ, ਕਿਉਂਕਿ ਭਗਤ ਸਿੰਘ ਦਲੇਰ ਸੀ, ਹਿੰਮਤੀ ਸੀ, ਨਿਡਰ ਸੀ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਬਤੌਰ ਪੰਜਾਬੀ, ਬਤੌਰ ਭਾਰਤ ਵਾਸੀ ਤੇ ਬਤੌਰ ਇਨਸਾਨ ਸੁਖਦੇਵ ਨੂੰ ਯਾਦ ਨਾ ਕਰਨਾ, ਹੌਲੀ ਹੌਲੀ ਭੁਲਾ ਦੇਣਾ ਕਿ ਗੁਨਾਹ ਨਹੀਂ, ਕਿ ਸਾਨੂੰ ਇਹ ਗੱਲ ਝੰਜੋੜਦੀ ਨਹੀਂ, ਇਹ ਬੇਇਨਸਾਫੀ ਕਿਉਂ? ਕਿ ਸੁਖਦੇਵ ਦੀ ਘਾਲਣਾ ਘੱਟ ਸੀ ਜਾਂ ਸੁਖਦੇਵ ਦੀ ਕੁਰਬਾਨੀ ਘੱਟ ਹੈ? ਸੁਖਦੇਵ ਕ੍ਰਾਂਤੀਕਾਰੀਆਂ ਦੇ ਹਰ ਐਕਸ਼ਨ ਦਾ ਰਚਨਾਕਾਰ ਅੱਜ ਕਿੰਨਿਆਂ ਨੂੰ ਯਾਦ ਹੈ? 28 ਸਤੰਬਰ 1907 ਬੰਗੇ ਚੱਕ, 105 ਜ਼ਿਲ੍ਹਾ ਲੈਲਪੁਰ ਪਾਕਿਸਤਾਨ, ਜੋ ਅੱਜ ਫੈਸਲਾਬਾਦ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਉੱਥੇ ਜਨਮੇ ਭਗਤ ਸਿੰਘ ਦੇ ਨਾਂ ਸਮਾਰਕ ਖਟਕੜ ਕਲਾਂ ਚੜ੍ਹਦੇ ਪੰਜਾਬ ਦੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਯਾਨੀ ਕਿ ਨਵਾਂ ਸ਼ਹਿਰ ਵਿੱਚ ਬਣਾਇਆ ਗਿਆ। ਹਰ ਸਾਲ ਉੱਥੇ ਸ਼ਹੀਦੀ ਜੋੜ ਮੇਲਾ ਵੀ ਲੱਗਦਾ, ਪਰ ਹਕੀਕਤ ਇਹ ਹੈ ਕਿ ਜਿਉਂਦੇ ਜੀ ਭਗਤ ਸਿੰਘ ਕਦੇ ਵੀ ਇਸ ਸਥਾਨ 'ਤੇ ਨਹੀਂ ਸੀ ਆਏ। ਪਰ ਅਫਸੋਸ, ਉਸੇ ਸਾਲ 15 ਮਈ 1907 ਨੂੰ ਲੁਧਿਆਣਾ ਸ਼ਹਿਰ ਚੌੜਾ ਬਾਜ਼ਾਰ ਦੇ ਮੁਹੱਲੇ ਨੌਕਰੇ ਦੇ ਇੱਕ ਮਕਾਨ ਵਿੱਚ ਮਾਤਾ ਰਾਣੀ ਦੇਵੀ ਦੇ ਕੁੱਖੋਂ ਪੈਦਾ ਹੋਏ ਸੁਖਦੇਵ ਦੀ ਕੋਈ ਯਾਦਗਾਰ ਕਿਸੇ ਵੀ ਸਰਕਾਰ ਵੱਲੋਂ ਨਹੀਂ ਉਸਾਰੀ ਗਈ। ਪਿਆਰਿਓ, ਇਸ ਬੇਕਦਰੀ ਦਾ, ਬੇਇਨਸਾਫੀ ਦਾ ਜ਼ਿੰਮੇਵਾਰ ਕੌਣ, ਸਰਕਾਰਾਂ ਜਾਂ ਜਨਤਾ? ਜਵਾਬ ਜ਼ਰੂਰ ਵਿਚਾਰਨਾ। ਜ਼ਿਕਰਯੋਗ ਹੈ ਕਿ ਲਾਹੌਰ ਸਾਜਿਸ਼ ਕੇਸ ਵਿੱਚ 35 ਵਿਅਕਤੀ ਦੋਸ਼ੀ ਗਰਦਾਨੇ ਗਏ, ਜਿਨ੍ਹਾਂ ਵਿੱਚੋਂ 7 ਵਾਅਦਾ ਮਾਫ ਗਵਾਹ ਬਣ, ਸਰਕਾਰ ਕੋਲੋਂ ਇਨਾਮ ਜਾਇਦਾਦਾਂ ਅਤੇ ਸਨਮਾਨ ਖੱਟ ਗਏ, ਅਤੇ 7 ਦੋਸ਼ੀਆਂ ਨੂੰ ਉਮਰ ਭਰ ਲਈ ਕਾਲੇ ਪਾਣੀ ਦੀ ਸਜ਼ਾ ਸੁਣਾ ਦਿੱਤੀ ਗਈ। ਬਾਕੀ ਫੜੇ ਗਏ ਦੋਸ਼ੀਆਂ ਵਿੱਚੋਂ ਕੁੰਦਨ ਲਾਲ ਨੂੰ 7 ਸਾਲ ਅਤੇ ਪ੍ਰੇਮ ਚੰਦ ਨੂੰ 5 ਸਾਲ ਦੀ ਸਜ਼ਾ। ਭਗਵਤੀ ਚਰਨ ਹੋਰਾ ਮਈ 1930 ਵਿੱਚ ਰਾਵੀ ਦੇ ਕਿਨਾਰੇ ਇੱਕ ਬੰਬ ਦੀ ਅਜਮਾਇਸ਼ ਕਰਦਿਆਂ ਸ਼ਹੀਦ ਹੋ ਗਏ, ਅਤੇ ਸ਼ਹੀਦ ਜਤਿਨ ਦਾਸ ਲਾਹੌਰ ਜੇਲ੍ਹ ਅੰਦਰ ਹੀ ਲੰਮੀ ਭੁੱਖ ਹੜਤਾਲ ਮਗਰੋਂ ਸਵਾਸ ਛੱਡ ਗਏ। ਸ਼ਹੀਦ ਰਾਜਗੁਰੂ ਅਤੇ ਸ਼ਹੀਦ ਭਗਤ ਸਿੰਘ ਨੂੰ ਦਫ਼ਾ 302 ਦੇ ਤਹਿਤ ਸਾਂਡਰਸ ਕਤਲ ਕੇਸ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ। ਪਰ ਸੁਖਦੇਵ, ਜੋ ਕਿਸੇ ਵੀ ਹਥਿਆਰਬੰਦ ਐਕਸ਼ਨ ਵਿੱਚ ਜਾਂ ਫਿਰ ਕਤਲ ਵਿੱਚ ਸ਼ਾਮਲ ਨਹੀਂ ਸੀ, ਕਦੇ ਸੋਚਿਆ ਕਿ ਕਿਉਂ ਉਸਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ? ਕੇਵਲ ਇਸ ਲਈ ਕਿਉਂਕਿ ਬ੍ਰਿਟਿਸ਼ ਹਕੂਮਤ ਨੇ ਸਾਰੀ ਸਾਜਿਸ਼ ਦਾ ਕਰਤਾ ਧਰਤਾ ਮੋਢੀ ਯੋਜਨਾਕਾਰ ਸੁਖਦੇਵ ਰਾਜ ਥਾਪਰ ਨੂੰ ਮੰਨਿਆ। ਪਰ ਸ਼ਹੀਦ ਸੁਖਦੇਵ ਦੀਆਂ ਤਸਵੀਰਾਂ, ਉਸਦੇ ਬੁੱਤ ਕਿੱਥੇ ਹਨ? ਉਸਦੀ ਸੋਚ, ਉਸਦੀ ਗਾਥਾ, ਉਸਦੀ ਵਿਚਾਰਧਾਰਾ ਦਾ ਜ਼ਿਕਰ ਇਤਿਹਾਸਕਾਰਾਂ ਦੀਆਂ ਕਿਤਾਬਾਂ, ਮੂੰਹਾਂ ਜਾਂ ਫਿਰ ਸਿਆਸਤਦਾਨਾਂ ਦੇ ਬੋਲਾਂ 'ਚ ਕਿਉਂ ਨਹੀਂ? ਮਥੁਰਾ ਦਾਸ, ਇੱਕ ਇੰਜੀਨੀਅਰ ਜੋ ਸੁਖਦੇਵ ਦੇ ਛੋਟੇ ਭਰਾ ਸਨ, ਉਹ ਵੀ ਇਹਨਾਂ ਪ੍ਰਸ਼ਨਾਂ ਜਾਂ ਕਹਿ ਲਓ ਬੇਇਨਸਾਫੀ ਤੋਂ ਪਰੇਸ਼ਾਨ ਰਹਿੰਦੇ ਸਨ। ਸੁਖਦੇਵ ਤੋਂ 3 ਸਾਲ ਛੋਟੇ ਸਨ। ਮਥੁਰਾ ਦਾਸ 1991-92 ਵਿੱਚ ਛਪੀ ਆਪਣੀ ਅਤੇ ਆਪਣੇ ਭਰਾ ਸੁਖਦੇਵ ਦੀ ਜੀਵਨ ਗਾਥਾ ਵਿੱਚ ਲਿਖਦੇ ਨੇ, ਭਗਤ ਸਿੰਘ ਅਤੇ ਉਸ ਤੋਂ ਬਾਅਦ ਸੁਖਦੇਵ ਦੀ ਗ੍ਰਿਫਤਾਰੀ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ। ਹਕੂਮਤੀ ਜਬਰ ਨੂੰ ਸਹਿੰਦਾ ਰਿਹਾ, ਪਰ ਸੁਖਦੇਵ ਦੀ ਫਾਂਸੀ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਲਿਖਿਆ ਗਿਆ, ਉਸ ਵਿੱਚੋਂ ਬਹੁਤੇ ਲੇਖਕਾਂ ਨੇ ਉਹਨਾਂ ਮੁੱਦਿਆਂ, ਤੱਥਾਂ ਅਤੇ ਵਿਵਾਦਾਂ ਨੂੰ ਜਾਂ ਤਾਂ ਛੱਡ ਦਿੱਤਾ ਜਾਂ ਫਿਰ ਤੋੜ ਮਰੋੜ ਕੇ ਅਰਥ ਦਾ ਅਨਰਥ ਕਰ ਦਿੱਤਾ। ਇਸ ਬੇਇਨਸਾਫੀ ਅਤੇ ਗਲਤ ਬਿਆਨੀ ਦੀ ਕਹਾਣੀ ਲਿਖਦਿਆਂ ਮਥੁਰਾ ਰਾਸ ਅੱਗੇ ਲਿਖਦੇ ਨੇ, ਸ਼ਹੀਦ ਭਗਤ ਸਿੰਘ ਉੱਪਰ ਹੁਣ ਤੱਕ 3 ਹਿੰਦੀ ਫਿਲਮਾਂ ਬਣ ਚੁੱਕੀਆਂ ਨੇ ਅਤੇ ਫਿਲਮਕਾਰਾਂ ਨੇ ਤੱਥਾਂ ਨੂੰ ਵਿਗਾੜਿਆ ਹੈ, ਸੁਖਦੇਵ ਨੂੰ ਸਰਕਾਰੀ ਗਵਾਹ ਅਤੇ ਭਗਤ ਸਿੰਘ ਅਤੇ ਸਾਥੀਆਂ ਨੂੰ ਫੜਵਾਉਣ ਵਿੱਚ ਮਦਦ ਕਰਦਾ ਵਿਖਾਇਆ, ਤਾਂ ਮੇਰੀ ਆਤਮਾ ਤੜਫ ਉੱਠੀ, ਇੰਨੀ ਬੇਇਨਸਾਫੀ। ਪਰ ਮੈਂ ਸਾਰੀ ਪੀੜ ਤਾਇਆ ਲਾਲਾ ਚਿੰਤ ਰਾਮ ਜੀ ਦੇ ਕਹਿਣ ਉੱਪਰ ਚਰ ਗਿਆ। ਪਰ 1972 ਵਿੱਚ ਵੀ ਕਿਸੇ ਚਰਨਜੀ ਲਾਲ ਪਾਲੀਵਾਲ ਨਾਮ ਦੇ ਸ਼ਖਸ ਨੇ ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸੁਖਦੇਵ ਦਾ ਖੱਤ ਅਤੇ ਇੱਕ ਪਿਸਤੌਲ ਭੇਂਟ ਕਰਦਿਆਂ ਇਹ ਦਾਅਵਾ ਕੀਤਾ ਕਿ ਇਹ ਭਗਤ ਸਿੰਘ ਦਾ ਪਿਸਤੌਲ ਹੈ, ਜਦਕਿ ਕਥਿਤ ਪਿਸਤੌਲ ਨੰਬਰ 168896 ਪੰਜਾਬ ਪੁਲਿਸ ਲਾਹੌਰ ਦੇ ਕਬਜ਼ੇ ਵਿੱਚ ਸੀ। ਹੱਦ ਤਾਂ ਉਦੋਂ ਹੋ ਗਈ ਜਦ 1973 ਵਿੱਚ ਕੋਈ ਦੀਵਾਨ ਚੰਦ ਥਾਪਰ ਨਾਂ ਦਾ ਅਣਜਾਣ ਬੰਦਾ ਸੁਖਦੇਵ ਦਾ ਭਰਾ ਬਣ ਦਿੱਲੀ ਸਰਕਾਰ ਦੇ ਪਾਰਸ਼ਦ ਰਾਧਾ ਰਮਨ ਦੇ ਹੱਥੋਂ ਤਾਮਰ ਪੱਤਰ ਲੈ ਗਿਆ, ਤੇ ਮੈਂ ਸੁਖਦੇਵ ਦਾ ਇੱਕ ਲੌਤਾ ਸਕਾ ਭਰਾ ਸਰਕਾਰ ਨੂੰ ਨਜ਼ਰ ਨਾ ਆਇਆ। ਇੱਕ ਕਿਤਾਬ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀਆਂ ਲਿਖਤਾਂ, ਜੋ ਜਗਮੋਹਨ ਸਿੰਘ ਭਾਂਜਾ ਸ਼ਹੀਦ ਭਗਤ ਸਿੰਘ ਵੱਲੋਂ ਲਿਖੀ ਗਈ, ਉਸਨੂੰ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਕਿ ਸੁਖਦੇਵ ਕਿਸੇ ਵੀ ਗੱਲ ਤੋਂ ਭਗਤ ਸਿੰਘ ਤੋਂ ਘੱਟ ਨਹੀਂ ਸੀ, ਬਲਕਿ ਦੋਵੇਂ ਇੱਕ ਦੂਜੇ ਦੇ ਪੂਰਕ ਸਨ। ਫਿਰ ਕਿਉਂ ਹਰ ਥਾਂ 'ਤੇ ਭਗਤ ਸਿੰਘ ਦਾ ਨਾਂ ਅੱਗੇ ਆ ਗਿਆ ਅਤੇ ਸੁਖਦੇਵ ਅਲੋਪ ਹੁੰਦਾ ਗਿਆ?
इस अनसंग हीरो की कहानी अगे तोरद्या श्री सत्या केतु विद्या अलंकार जी वालों लिखे शब्द जानना भी बहुत जरूरी है। भगत सिंह का नाम बड़ा चमकया क्योंकि उसनु लिखण ते बोलण दा शौक सी ते गुण भी सी, पर शहीद सुखदेव जो भी करदा चुपचाप करदा सी, बस साथियों च बैठ के विचारा करन वाला, खुल के बहसा करन वाला, पर खुल के अपने आप नु कदे भी उजागर नहीं सी करदा। ਉਹ ਉਹਨਾਂ ਲੋਕਾਂ ਵਿੱਚੋਂ ਸੀ ਜੋ ਕੁਰਬਾਨੀ ਦੀ ਕੋਈ ਕੀਮਤ ਨਹੀਂ ਮੰਗਦੇ। ਸੁਖਦੇਵ ਵੱਲੋਂ ਮਹਾਤਮਾ ਗਾਂਧੀ ਨੂੰ ਲਿਖਿਆ ਇੱਕ ਖੱਤ ਵੀ ਸੁਖਦੇਵ ਦੇ ਐਸੇ ਸੁਭਾਅ ਨੂੰ ਹੋਰ ਪੁਖਤਾ ਕਰਦਾ ਹੈ, ਜਿਸ ਵਿੱਚ ਉਹ ਖੁਦ ਨੂੰ ਅਨੇਕਾਂ ਵਿੱਚੋਂ ਇੱਕ ਲਿਖਦਾ ਹੈ ਤੇ ਆਪਣਾ ਨਾਂ ਗੁਪਤ ਰੱਖਦਾ ਹੈ। ਖੱਤ ਦੀ ਪੁਸ਼ਟੀ 30 ਅਪ੍ਰੈਲ 1931 ਚ ਛਪੇ ਹਿੰਦੀ ਨਵਜੀਵਨ ਦੇ ਅੰਕ ਤੋਂ ਕੀਤੀ ਜਾ ਸਕਦੀ ਹੈ। ਹੁਣ ਸੋਚਣ ਵਾਲੀ ਗੱਲ ਹੈ ਦੋਸਤੋ ਕਿ ਸਾਨੂੰ ਇਹ ਸ਼ੋਭਾ ਦਿੰਦਾ ਕਿ ਭਗਤ ਸਿੰਘ ਦਾ ਤੇ ਨਾਂ ਰੋਸ਼ਨ ਕਰੀਏ, ਪਰ ਉਸਦੇ ਦੋ ਸਾਥੀਆਂ ਨੂੰ ਬਣਦਾ ਥਾਂ ਵੀ ਨਾ ਦਈਏ। 2007 ਜਦੋਂ ਪੰਜਾਬ ਸਰਕਾਰ ਤੇ ਹੋਰ ਸਮਾਜਿਕ ਜਥੇਬੰਦੀਆਂ ਨੇ ਕੇਵਲ ਭਗਤ ਸਿੰਘ ਦਾ 100ਵਾਂ ਜਨਮ ਦਿਨ 28 ਸਤੰਬਰ ਨੂੰ ਮਨਾਉਣ ਦਾ ਫੈਸਲਾ ਕੀਤਾ, ਉਦੋਂ ਵੀ ਟਾਵੀਆਂ ਟਾਵੀਆਂ ਆਵਾਜ਼ਾਂ ਉੱਠੀਆਂ ਸਨ ਕਿ ਉਸੇ ਸਾਲ 15 ਮਈ 2007 ਨੂੰ 100ਵਾਂ ਜਨਮ ਦਿਨ ਸ਼ਹੀਦ ਸੁਖਦੇਵ ਦਾ ਵੀ ਮਨਾਇਆ ਜਾਵੇ। ਪਰ ਅਫਸੋਸ, ਉਸ ਵੇਲੇ ਵੀ ਸਾਡੇ ਅਨਸੰਗ ਹੀਰੋ ਨੂੰ ਇਨਸਾਫ ਨਾ ਮਿਲਿਆ। ਮਾਤਾ ਵਿਦਿਆਵਤੀ ਜੀ, ਜਨਮਦਾਤੀ ਸ਼ਹੀਦ ਭਗਤ ਸਿੰਘ, ਉਹਨਾਂ ਨੂੰ ਜਦੋਂ ਪੰਜਾਬ ਸਰਕਾਰ ਨੇ ਹੁਸੈਨੀ ਵਾਲਾ 'ਚ ਲਾਏ ਜਾਣ ਵਾਲੇ ਪੁੱਤ ਨੂੰ ਵਿਖਾਇਆ ਤਾਂ ਉਹਨਾਂ ਨੇ ਕਿਹਾ, ਮੇਰਾ ਇਕੱਲਾ ਹੀ ਪੁੱਤ ਫਾਂਸੀ ਨਹੀਂ ਸੀ ਲੱਗਾ, ਸੁਖਦੇਵ ਅਤੇ ਰਾਜਗੁਰੂ ਵੀ ਨਾਲ ਸਨ। ਫਿਰ ਤਿੰਨਾਂ ਦੇ ਪੁੱਤ ਲਾਏ ਗਏ। ਫਾਂਸੀ ਮਗਰੋਂ ਸ਼ੁਰੂ ਵਿੱਚ ਭਾਰਤ 'ਚ ਛੱਪਣ ਵਾਲੀਆਂ ਤਸਵੀਰਾਂ ਪੋਸਟਰਾਂ 'ਚ ਤਿੰਨੇ ਸਾਥੀ ਸੁਖਦੇਵ, ਭਗਤ ਸਿੰਘ ਅਤੇ ਰਾਜਗੁਰੂ ਛਾਪੇ ਜਾਂਦੇ ਸਨ। ਜਿਵੇਂ ਪੰਜਾਬ ਅੰਦਰ ਮਹਾਨ ਫਲਸਫੇ ਦੇ ਬਾਨੀ ਗੁਰੂ ਨਾਨਕ ਜੀ ਦੀਆਂ ਪੁਰਾਣੀਆਂ ਤਸਵੀਰਾਂ ਵਿੱਚ ਚਿੱਤਰਕਾਰਾਂ ਨੇ ਭਾਈ ਮਰਦਾਨਾ ਅਤੇ ਰਬਾਬ ਨੂੰ ਚਿੱਤਰਿਆ, ਪਰ ਸਮੇਂ ਦੇ ਨਾਲ ਹੌਲੀ ਹੌਲੀ ਪਹਿਲਾਂ ਭਾਈ ਬਾਲਾ ਅਲੋਪ ਕੀਤਾ, ਫਿਰ ਭਾਈ ਮਰਦਾਨੇ ਅਤੇ ਰਬਾਬ ਨੂੰ। ਅੱਜ ਦੀ ਬਹੁਤਾਤ ਨਵੀਂ ਪੀੜ੍ਹੀ ਨੂੰ ਸ਼ਾਇਦ ਹੀ ਭਾਈ ਮਰਦਾਨੇ ਬਾਰੇ ਪਤਾ ਹੋਵੇ। ਇੰਝ ਜੀ ਕਿਸੇ ਡੂੰਘੀ ਚਾਲ ਅਧੀਨ ਇਹਨਾਂ ਤਿੰਨਾਂ ਸ਼ਹੀਦਾਂ ਵਿੱਚੋਂ ਕੇਵਲ ਭਗਤ ਸਿੰਘ ਦੀਆਂ ਤਸਵੀਰਾਂ ਸਰਕਾਰੀ ਦਫ਼ਤਰਾਂ, ਖੇਡ ਮੇਲਿਆਂ, ਸੈਮੀਨਾਰਾਂ, ਪੋਸਟਰਾਂ ਆਦਿ 'ਚ ਨਜ਼ਰ ਹੀ ਆਉਂਦੀਆਂ ਨੇ। ਦੋਸਤੋ, ਜਿਵੇਂ ਅਸੀਂ ਜ਼ਿਕਰ ਕੀਤਾ ਕਿ ਭਗਤ ਸਿੰਘ ਦੇ ਸਾਥੀਆਂ ਦੀਆਂ ਲਿਖਤਾਂ ਅਤੇ ਬਰਤਾਨਵੀ ਹਕੂਮਤ ਵੱਲੋਂ ਚਲਾਏ ਗਏ ਮੁਕੱਦਮੇ ਅੰਦਰ ਥਾਂ ਥਾਂ ਉੱਤੇ ਭਗਤ ਸਿੰਘ ਅਤੇ ਸੁਖਦੇਵ ਨੂੰ ਇੱਕ ਦੂਜੇ ਦੇ ਪੂਰਕ ਦੱਸਿਆ। ਜੇ ਭਗਤ ਸਿੰਘ ਕਰਮਸ਼ੀਲ ਸੀ ਤਾਂ ਸੁਖਦੇਵ ਦਿਮਾਗ। ਪਿਆਰਿਓ, ਹਾਕਮ ਜਮਾਤਾਂ ਤੇ ਚਾਹੁੰਦੀਆਂ ਨੇ ਕਿ ਅਸੀਂ ਤੁਸੀਂ ਦਿਮਾਗ ਰਹਿਤ ਸਰੀਰ ਬਣ ਜਾਈਏ, ਬਿਨ ਸੋਚੇ ਮਰਨ ਮਾਰਨ ਦੇ ਰਾਹ ਤੇ ਤੁਰੀਏ। ਭਗਤ ਸਿੰਘ ਆਪਣੇ ਸਿਆਸੀ ਕਾਰਕੁਨਾਂ ਦੇ ਨਾਂ ਇੱਕ ਖੱਤ ਵਿੱਚ ਲਿਖਦਾ, ਮੈਂ ਆਪਣੀ ਸਾਰੀ ਤਾਕਤ ਨਾਲ ਇਹ ਕਹਿਣਾ ਚਾਹਾਂਗਾ ਕਿ ਨਾ ਮੈਂ ਦਹਿਸ਼ਤ ਪਸੰਦ ਹਾਂ ਅਤੇ ਨਾ ਹੀ ਸਾਂ। ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਇਹਨਾਂ ਤਰੀਕਿਆਂ ਰਾਹੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਮੇਰਾ ਭਾਵ ਕਦੇ ਵੀ ਇਹ ਨਹੀਂ ਕਿ ਬੰਬ ਅਤੇ ਪਸਤੌਲ ਬੇਫਾਇਦਾ ਹਨ, ਪਰ ਯਕੀਨਨ ਬੰਬ ਸੁੱਟਣੇ ਬੇਫਾਇਦਾ ਹੀ ਨਹੀਂ ਸਗੋਂ ਨੁਕਸਾਨ ਕਰਦੇ ਹਨ। ਪਰ ਜਦੋਂ ਪਸਤੌਲ ਵਾਲਾ ਜਾਂ ਧਾਰਮਿਕ ਸਰੂਪ ਚੁੱਕ ਰਿਹਾ ਭਗਤ ਸਿੰਘ ਹੀ ਸਾਨੂੰ ਵਿਖਾਇਆ ਜਾਵੇਗਾ ਤਾਂ ਨੌਜਵਾਨ ਭਗਤ ਸਿੰਘ ਨੂੰ ਕਿਵੇਂ ਸਮਝਣਗੇ? ਉਸ ਨੂੰ ਸਮਝਣ ਲਈ ਸਾਨੂੰ ਸੁਖਦੇਵ ਦੀ ਹੀ ਲੋੜ ਪਵੇਗੀ ਜੋ ਉਸਦਾ ਅਨਿੱਖੜਵਾਂ ਅੰਗ ਹੈ। ਪਰ ਸ਼ਹੀਦ ਸੁਖਦੇਵ ਤਾਂ ਸਾਡੇ ਤਸੱਵਰ ਵਿੱਚ ਮਨਫੀ ਕਰ ਦਿੱਤਾ ਗਿਆ, ਭੁਲਾ ਦਿੱਤਾ ਗਿਆ। ਦੋਸਤੋ, ਕਦੇ ਕਿਸੇ ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਇਨਕਲਾਬੀ ਨੌਜਵਾਨਾਂ ਦੇ ਪਰਿਵਾਰਾਂ ਉੱਤੇ ਕੀ ਮੁਸੀਬਤਾਂ ਆਈਆਂ, ਕੌਣ ਕੀ ਖੱਟ ਗਿਆ ਅਤੇ ਕੌਣ ਕੀ ਗਵਾ ਬੈਠਾ? ਦੋਸਤੋ, ਸਾਨੂੰ ਇਹ ਕਹਿਣ ਵਿੱਚ ਰਤਾ ਵਿੱਚ ਝਿਜਕ ਨਹੀਂ ਕਿ ਸ਼ਹੀਦ ਭਗਤ ਸਿੰਘ ਦੇ ਦਾਦਾ ਅਰਜਨ ਸਿੰਘ, ਪਿਤਾ ਕਿਸ਼ਨ ਸਿੰਘ, ਭਰਾ ਕੁਲਤਾਰ ਸਿੰਘ, ਕੁਲਬੀਰ ਸਿੰਘ ਅਤੇ ਭੈਣ ਅਮਰ ਕੌਰ ਹੋਰਾਂ ਨੇ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਨੂੰ ਸੰਭਾਲਿਆ, ਉਸ ਨੂੰ ਰਾਜਨੀਤਿਕ ਮੰਚ ਉੱਪਰ ਖੂਬ ਉਜਾਗਰ ਕੀਤਾ। ਪਰ ਅਫਸੋਸ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ ਜਿਨ੍ਹਾਂ ਦੇ ਸਿਰ ਉੱਪਰ ਪਿਓ ਦਾ ਸਾਇਆ ਨਹੀਂ ਸੀ, ਭਰਾ ਬਿਲਕੁਲ ਛੋਟੇ, ਜਿਨ੍ਹਾਂ ਨੂੰ ਹਕੂਮਤ ਦੇ ਨਾਲ ਨਾਲ ਸਮਾਜ ਦੀਆਂ ਤੰਜਾਂ ਨੇ ਵੀ ਚੁੱਪ ਕਰਾ ਰੱਖਿਆ, ਜਿਸ ਕਰਕੇ ਦੋਵਾਂ ਸ਼ਹੀਦਾਂ ਦੀ ਸ਼ਹਾਦਤ ਹੌਲੀ ਹੌਲੀ ਅਣਗੌਲੀ ਜਾਣ ਲੱਗੀ। ਸੁਖਦੇਵ ਬਾਰੇ ਇਹ ਪ੍ਰਚਾਰ ਕਰਨ ਵਾਲੇ ਕਿ ਉਹ ਸਰਕਾਰੀ ਗਵਾਹ ਬਣ ਗਿਆ, ਉਸਨੇ ਭਗਤ ਸਿੰਘ ਨੂੰ ਜਾਣ ਬੁੱਝ ਕੇ ਕਿਸੇ ਡੂੰਘੀ ਸਾਜਿਸ਼ ਅਤੇ ਨਿੱਜੀ ਫਾਇਦੇ ਲਈ ਕੇਂਦਰੀ ਅਸੈਂਬਲੀ ਵਿੱਚ ਬੰਬ ਸੁੱਟਣ ਲਈ ਭੇਜਿਆ। ਕੌਣ ਸਨ, ਕਿਉਂ ਨਾ ਸੁਖਦੇਵ ਦੇ ਸਾਥੀਆਂ ਨੇ ਜੇਲ੍ਹਾਂ ਤੋਂ ਬਾਹਰ ਆ ਕੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ, ਜਾਂ ਨਕਾਰਿਆ ਗਿਆ ਪਰ ਬੇਲੋੜਾ ਸਮਝ ਅਣਸੁਣਿਆ ਕਰ ਦਿੱਤਾ ਗਿਆ, ਦਬਾ ਦਿੱਤਾ ਗਿਆ? ਜਿਸ ਭਗਤ ਸਿੰਘ ਨੂੰ ਅਸੀਂ ਆਪਣਾ ਨਾਇਕ ਵੀ ਮੰਨਦੇ ਹਾਂ ਅਤੇ ਉਸਦੇ ਗੁਣਗਾਣ ਕਰਦੇ, ਕਵਿਤਾਵਾਂ, ਵਾਰਾਂ, ਫਿਲਮਾਂ, ਲੇਖ ਲਿਖਦੇ ਹਾਂ, ਜੇ ਉਹ 8 ਅਪ੍ਰੈਲ 1929 ਨੂੰ ਬਟੂ ਕੇਸ਼ਵਰ ਦੱਤ ਨਾਲ ਬੰਬ ਸੁੱਟਣ ਨਾ ਜਾਂਦਾ ਤਾਂ ਉਹ ਗ੍ਰਿਫਤਾਰ ਨਾ ਹੋਇਆ ਹੁੰਦਾ।
ਨਾ ਹੀ ਅਸੀਂ ਉਸਦੇ ਇਹ ਨਾਰੇ ਸੁਣ ਸਕਦੇ ਕਿ ਗੋਲਿਆਂ ਨੂੰ ਸੁਣਾਉਣ ਲਈ ਵੱਡੇ ਧਮਾਕੇ ਦੀ ਲੋੜ ਹੈ ਜਾਂ ਇਨਕਲਾਬ ਜ਼ਿੰਦਾਬਾਦ। ਸਾਥੀ ਸ਼ਿਵ ਵਰਮਾ ਦੀਆਂ ਯਾਦਾਂ ਜਗਮੋਹਨ ਸਿੰਘ ਤੇ ਚਮਨ ਲਾਲ ਦੇ ਲਿਖੇ ਲੇਖ ਪੜ੍ਹਨ ਮਗਰੋਂ ਇੱਕ ਗੱਲ ਤਾਂ ਦਿਨ ਦੇ ਚਿੱਟੇ ਚਾਨਣ ਵਾਂਗੂ ਸਾਫ਼ ਹੈ ਕਿ ਜੇ ਇੱਕ ਪਾਸੇ ਪੁਲਿਸ ਸਾਂਡਰਸ ਕਤਲ ਕੇਸ ਵਿੱਚ ਕੋਈ ਸੁਰਾਗ ਹੱਥ ਨਾ ਲੱਗਣ ਕਰਕੇ ਮਾਯੂਸ ਸੀ, ਜਿੱਥੇ 5 ਮਹੀਨੇ ਤੱਕ ਨਾ ਤੇ ਕੋਈ ਕਾਤਲ ਨਾਮਜ਼ਦ ਕਰ ਸਕੀ ਤੇ ਨਾ ਹੀ ਕੋਈ ਗ੍ਰਿਫਤਾਰੀ ਹੋਈ, ਤਾਂ ਦੂਜੇ ਪਾਸੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੀ ਭਾਵਨਾ ਨਾਲ ਕੀਤਾ ਗਿਆ ਲਾਹੌਰ ਕੋਤਵਾਲੀ ਦੇ ਗੇਟ ਤੇ ਪੁਲਿਸ ਅਫਸਰ ਦਾ ਕਤਲ ਵੀ ਲੋਕਾਂ ਵਿੱਚ ਕੋਈ ਖਾਸ ਗਰਮਜੋਸ਼ੀ ਨਾ ਭਰ ਸਕਿਆ। ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਲਈ ਸਾਨੂੰ ਸੁਖਦੇਵ ਵੱਲੋਂ ਕਿਸੇ ਅਗਿਆਤ ਨੂੰ ਲਿਖੀ ਅਧੂਰੀ ਚਿੱਠੀ ਵੱਲ ਧਿਆਨ ਦੇਣਾ ਪੈਣਾ, ਜਿਸ ਵਿੱਚ ਉਹ ਸਾਂਡਰਸ ਕਤਲ ਕੇਸ ਤੇ ਅਸੈਂਬਲੀ ਬੰਬ ਕਾਂਡ ਬਾਰੇ ਲਿਖਦਾ ਹੈ ਕਿ ਲਾਲਾ ਜੀ ਦੀ ਲਾਠੀ ਚਾਰਜ ਵਿੱਚ ਮੌਤ ਹੋਣ ਮਗਰੋਂ ਇਹ ਕਤਲ ਜਨਤਾ ਦਾ ਧਿਆਨ ਇਨਕਲਾਬੀਆਂ ਵੱਲ ਖਿੱਚਣ ਲਈ ਵਧੀਆ ਮੌਕਾ ਸੀ, ਪਰ ਇੰਜ ਹੋਇਆ ਨਾ। ਇੱਕ ਪਾਸੇ ਭਗਤ ਸਿੰਘ ਤੇ ਰਾਜਗੁਰੂ ਦੇ ਫੜੇ ਜਾਣ ਦਾ ਡਰ ਤੇ ਦੂਜੇ ਪਾਸੇ ਸਾਂਡਰਸ ਕਤਲ ਦਾ ਵੀ ਕੋਈ ਪ੍ਰਚਾਰ ਨਾ ਹੋਇਆ ਤੇ ਨਾ ਹੀ ਸਾਨੂੰ ਇਨਕਲਾਬੀਆਂ ਨੂੰ ਕਾਂਗਰਸ ਪਾਰਟੀ ਵੱਲੋਂ ਕੋਈ ਸ਼ਾਬਾਸ਼ੀ ਮਿਲੀ। ਐਸੇ ਵਿੱਚ ਇੱਕ ਵੱਡਾ ਐਕਸ਼ਨ ਕਰਨ ਦਾ ਫੈਸਲਾ ਹੋਇਆ। ਬ੍ਰਿਟਿਸ਼ ਹਕੂਮਤ ਨੇ ਮਜ਼ਦੂਰਾਂ ਦੀਆਂ ਹੜਤਾਲਾਂ ਅਤੇ ਕਮਿਊਨਿਸਟ ਅੰਦੋਲਨ ਨੂੰ ਕੁਚਲਣ ਲਈ ਭਾਰਤੀ ਅਸੈਂਬਲੀ ਵਿੱਚ 2 ਬਿੱਲ ਪੇਸ਼ ਕਰਨ ਲਈ 8 ਅਪ੍ਰੈਲ 1929 ਦਾ ਦਿਨ ਨਿਯਤ ਕੀਤਾ। ਫਿਰ ਮਾਰਚ ਮਹੀਨੇ ਦੇ ਅੱਧ ਵਿੱਚ ਆਗਰਾ ਚੰਦਰ ਸ਼ੇਖਰ ਆਜ਼ਾਦ ਦੀ ਪ੍ਰਧਾਨਗੀ ਵਿੱਚ ਮੀਟਿੰਗ ਹੁੰਦੀ ਹੈ ਤੇ ਫੈਸਲਾ ਹੁੰਦਾ ਕਿ ਰਾਮ ਸਰਨ ਦਾਸ ਅਤੇ ਬਟੂਕੇਸ਼ਵਰ ਦੱਤ ਉਸ ਅਸੈਂਬਲੀ ਵਿੱਚ ਧੂੰਆਂ ਬੰਬ ਸੁੱਟਣਗੇ। ਸੁਖਦੇਵ ਉਸ ਮੀਟਿੰਗ 'ਚ ਸ਼ਾਮਲ ਨਹੀਂ ਸੀ, ਪਰ 3 ਦਿਨ ਬਾਅਦ ਵਾਪਸ ਆਉਣ ਮਗਰੋਂ ਅਚਾਨਕ ਪਤਾ ਲੱਗੇ ਇਸ ਫੈਸਲੇ ਤੇ ਉਹ ਆਪਣੇ ਯਾਰ ਭਗਤ ਸਿੰਘ ਨੂੰ ਮਿਲਦਾ। ਦੋਹਾਂ ਯਾਰਾਂ ਵਿੱਚ ਖੂਬ ਬਹਿਸ ਵਿਚਾਰ ਹੁੰਦੇ ਨੇ। ਲੰਬੀ ਤਰਕ ਦਲੀਲ ਤੇ ਗਰਮਾ ਗਰਮੀ ਤੋਂ ਬਾਅਦ ਸੁਖਦੇਵ ਕਾਮਯਾਬ ਹੋ ਜਾਂਦਾ ਕਿ ਉਸਦਾ ਸਭ ਤੋਂ ਕੀਮਤੀ ਸਰਮਾਇਆ ਉਸਦਾ ਪੱਕਾ ਯਾਰ ਭਗਤ ਸਿੰਘ ਹੀ ਅਸੈਂਬਲੀ ਵਿੱਚ ਬੰਬ ਸੁੱਟੇਗਾ ਤੇ ਮੁਕੱਦਮੇ ਦੀ ਪੈਰਵਾਈ ਦੌਰਾਨ ਪਾਰਟੀ ਦੇ ਫੈਸਲੇ ਨੂੰ ਪਰਚਾਰੇਗਾ। ਉਸ ਤੋਂ ਬਾਅਦ ਭਗਤ ਸਿੰਘ ਦੀ ਇਹ ਹੈਟ ਵਾਲੀ ਤਸਵੀਰ। ਦੋਸਤੋ, ਇਹ ਤਸਵੀਰ ਜੋ ਅਸੀਂ ਵੇਖਦੇ ਆ ਰਹੇ ਹਾਂ ਸ਼ਾਇਦ ਕਦੇ ਵੀ ਸਾਹਮਣੇ ਨਾ ਆਉਂਦੀ ਜੇ ਸਾਡੇ ਅਨਸੰਗ ਹੀਰੋ ਸੁਖਦੇਵ ਦੀ ਯੋਜਨਾ ਸਫਲ ਨਾ ਹੁੰਦੀ। ਜੀ ਬਿਲਕੁਲ, ਇਹ ਤਸਵੀਰ ਅੰਗਰੇਜ਼ ਹਕੂਮਤ ਦੀ ਸੋਚ ਤੋਂ ਵੀ ਉਲਟ ਧਮਾਕੇ ਤੋਂ ਅਗਲੇ ਦਿਨ ਯਾਨੀ 9 ਅਪ੍ਰੈਲ 1929 ਨੂੰ ਲਾਹੌਰ ਤੋਂ ਛਪਣ ਵਾਲੇ ਉਰਦੂ ਅਖਬਾਰ ਬੰਦੇ ਮਾਤਰਮ 'ਚ ਪਹਿਲੀ ਵਾਰ ਛਪਣ ਦਾ ਸਹਿਰਾ ਵੀ ਸਾਡੇ ਨਾਇਕ ਸੁਖਦੇਵ ਦੇ ਸਿਰ ਤੇ ਹੈ। ਦੋਸਤੋ, ਇਹ ਦਿਲਚਸਪ ਕਿੱਸੇ ਬਾਰੇ ਉਸ ਵੇਲੇ ਲਾਹੌਰ ਦੀ ਲਾਇਬ੍ਰੇਰੀ ਦੁਆਰਕਾ ਦਾਸ ਦੇ ਕਰਤਾ ਧਰਤਾ ਸ਼੍ਰੀ ਰਾਜਾ ਰਾਮ ਸ਼ਾਸਤਰੀ ਜੀ ਦੱਸਦੇ ਨੇ ਕਿ ਕਸ਼ਮੀਰੀ ਗੇਟ 'ਚ ਇੱਕ ਫੋਟੋਗ੍ਰਾਫਰ ਕੋਲੋਂ ਯੂਰੋਪੀਅਨ ਲਿਬਾਸ 'ਚ ਭਗਤ ਸਿੰਘ ਦੀ ਫੋਟੋ ਖਿਚਵਾ, ਫਿਰ ਉਸ ਫੋਟੋ ਨੂੰ ਨਾਲ ਲੈ 7 ਅਪ੍ਰੈਲ ਨੂੰ ਸੁਖਦੇਵ ਮੇਰੇ ਕੋਲ ਦਿੱਲੀ ਤੋਂ ਲਾਹੌਰ ਪੁੱਜਾ ਤੇ ਇਹ ਫੋਟੋ ਦਿੰਦਿਆਂ ਮੈਨੂੰ ਕਿਹਾ ਕਿ ਕੋਸ਼ਿਸ਼ ਕਰੋ ਕਿ ਇਹ ਫੋਟੋ ਕਿਸੇ ਤਰ੍ਹਾਂ ਬੰਦੇ ਮਾਤਰਮ ਅਖਬਾਰ 'ਚ ਛਪ ਜਾਏ। ਉਸ ਦਿਨ ਜੇ ਇੱਕ ਪਾਸੇ ਦਿੱਲੀ ਦੇ ਅਖਬਾਰਾਂ ਵਿੱਚ ਬੰਬ ਧਮਾਕੇ ਦੀਆਂ ਲਿਖਤੀ ਖਬਰਾਂ ਛਪੀਆਂ ਤਾਂ ਲਾਹੌਰ ਵਿੱਚ ਭਗਤ ਸਿੰਘ ਦੀ ਫੋਟੋ ਸਮੇਤ। ਉਸ ਵੇਲੇ ਸੁਖਦੇਵ ਰਾਜ ਥਾਪਰ ਦੇ ਮਨ ਉੱਪਰ ਕੀ ਗੁਜ਼ਰ ਰਿਹਾ ਸੀ ਇਹ ਸਿਰਫ ਉਹੀ ਜਾਣ ਸਕਦਾ ਜਿਹਨੇ ਜ਼ਿੰਦਗੀ ਵਿੱਚ ਆਪਣੇ ਸਭ ਤੋਂ ਪਿਆਰੇ ਦੋਸਤ, ਰਿਸ਼ਤੇਦਾਰ ਜਾਂ ਹਬੀਬ ਦਾ ਵਿਛੋੜਾ ਮਜਬੂਰੀ ਜਾਂ ਬੇਬਸੀ ਵਿੱਚ ਚੁਣਿਆ ਹੋਵੇ। ਇਸ ਬਾਰੇ ਸੁਖਦੇਵ ਲਿਖਦਾ, ਦੁਨੀਆਂ ਮੈਨੂੰ ਸੁਨਸਾਨ ਨਜ਼ਰ ਆਉਣ ਲੱਗੀ, ਹੁਣ ਮੇਰਾ ਕੁਝ ਨਹੀਂ ਰਿਹਾ, ਜੋ ਮੇਰਾ ਸੀ ਉਹ ਚਲਿਆ ਗਿਆ। ਪਿਆਰੇ, ਇੱਕ ਇਨਕਲਾਬੀ ਸਾਥੀ ਸੁਖਦੇਵ ਆਪਣੇ ਦੂਜੇ ਸਾਥੀ ਭਗਤ ਸਿੰਘ ਪ੍ਰਤੀ ਇਨਕਲਾਬੀ ਫਰਜ਼ ਨਿਭਾਉਂਦਿਆਂ ਲਿਖਦਾ ਹੈ, ਆਪਣੀ ਸਭ ਤੋਂ ਪਿਆਰੀ ਚੀਜ਼ ਕੁਰਬਾਨ ਕਰਨ ਨਾਲ ਮੇਰੇ ਤੇ ਭਾਰੀ ਨਿਰਾਸ਼ਾ ਛਾਈ ਹੈ। ਮਨ ਉਦਾਸ ਹੈ, ਪਰ ਵਕਤ ਪੈਣ ਤੇ ਆਪਣੇ ਨਿੱਜ ਦੀ ਕੁਰਬਾਨੀ ਹੀ ਤਾਂ ਅਸਲ ਕੁਰਬਾਨੀ ਹੈ। ਦੋਸਤੋ, ਸੁਖਦੇਵ ਜੇ ਇਹ ਤਿਆਗ ਜਿਸ ਨੂੰ ਕਈ ਮੌਕਾ ਪ੍ਰਸਤਾਵ ਵੱਲੋਂ ਤੋੜ ਮਰੋੜ ਕੇ ਸਾਜਿਸ਼ ਦਰਸਾਇਆ ਗਿਆ ਨਾ ਕਰਦਾ ਤਾਂ ਕੀ ਭਗਤ ਸਿੰਘ ਦਾ ਨਾਂ ਦੁਨੀਆਂ ਭਰ ਵਿੱਚ ਇੰਨਾ ਮਸ਼ਹੂਰ ਹੋ ਜਾਣਾ ਸੀ? ਸੁਖਦੇਵ ਦੇ ਇਸ ਤਿਆਗ ਨੂੰ ਹੋਰ ਪੁਖਤਾ ਦੁਰਗਾ ਭਾਬੀ ਦੀ ਇਹ ਗੱਲ ਵੀ ਕਰਦੀ ਹੈ। ਜਦ ਸੁਖਦੇਵ ਦਿੱਲੀ ਤੋਂ ਚੱਲ ਕੇ ਲਾਹੌਰ ਪੁੱਜਾ ਤਾਂ ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ। ਆਪਣੇ ਫੈਸਲੇ ਤੇ ਉਹ ਰਾਤ ਭਰ ਰੋਂਦਾ ਰਿਹਾ। ਐਸਾ ਸੀ ਸੁਖਦੇਵ, ਫੁੱਲਾਂ ਤੋਂ ਵੀ ਕੋਮਲ ਤੇ ਪੱਥਰ ਤੋਂ ਵੀ ਸਖ਼ਤ। ਲੋਕਾਂ ਨੇ ਸਿਰਫ ਉਹਦਾ ਕਠੋਰ ਪੱਖ ਵੇਖਿਆ, ਪਰ ਉਸਨੇ ਕਦੇ ਕਿਸੇ ਨੂੰ ਸ਼ਿਕਾਇਤ ਜਾਂ ਉਲਾਂਭਾ ਨਹੀਂ ਦਿੱਤਾ। ਆਪਣੇ ਜਜ਼ਬਾਤਾਂ ਨੂੰ ਸੁਖਦੇਵ ਹਮੇਸ਼ਾ ਛੁਪਾ ਕੇ ਰੱਖਦਾ ਸੀ। ਇੱਕ ਪਾਸੇ ਸੁਖਦੇਵ ਨੂੰ ਇਹ ਮਾਣ ਸੀ ਕਿ ਉਸਦਾ ਯਾਰ ਭਗਤ ਸਿੰਘ ਅਜਿੱਤ ਇਰਾਦਿਆਂ ਵਾਲਾ ਤੇ ਡੂੰਘੀ ਰਾਜਸੀ ਸਮਾਜਿਕ ਸੋਚ ਰੱਖਣ ਵਾਲਾ, ਤਾਂ ਭਗਤ ਸਿੰਘ ਨੂੰ ਵੀ ਆਪਣੇ ਜਿਗਰੀ ਯਾਰ ਉੱਤੇ ਮਾਣ ਸੀ। ਆਪਣੇ ਅਖੀਰਲੇ ਖਤਾਂ ਵਿੱਚ ਭਗਤ ਸਿੰਘ ਲਿਖਦਾ, ਮੈਨੂੰ ਜੋ ਵੀ ਨਾਮਣਾ ਮਿਲਿਆ ਮੇਰੇ ਸਾਥੀਆਂ ਦੀਆਂ ਕੁਰਬਾਨੀਆਂ ਤੇ ਹਿੰਮਤ ਕਰਕੇ ਹੈ ਤੇ ਸੁਖਦੇਵ ਦੀ ਇੱਕ ਖਾਸ ਥਾਂ ਹੈ। ਦੋਸਤੋ, ਜੇ ਅਸੀਂ ਸ਼ਹੀਦ ਭਗਤ ਸਿੰਘ ਦੇ ਉਪਾਸ਼ਕ ਹਾਂ
ਤਾਂ ਸਾਨੂੰ ਇਹ ਵੀ ਸਮਝਣਾ ਕਬੂਲਣਾ ਪਵੇਗਾ ਕਿ ਸਿਰੜ ਸਬਰ ਸਿਦਕ ਅਤੇ ਅਨੁਸ਼ਾਸਨ ਭਰਪੂਰ ਰਿਸ਼ਤਿਆਂ ਦਾ ਨਾਂ ਹੈ ਸੁਖਦੇਵ ਰਾਜਗੁਰੂ ਤੇ ਭਗਤ ਸਿੰਘ। ਜੇ ਸਾਡੇ ਤਿੰਨੇ ਨਾਇਕਾਂ ਨੇ ਆਪਣੀ ਅੰਤਮ ਇੱਛਾ ਵਿੱਚ ਇਹ ਜ਼ਾਹਿਰ ਕੀਤਾ ਕਿ ਸਾਨੂੰ ਤਿੰਨਾਂ ਨੂੰ ਇੱਕੋ ਵੇਲੇ ਫਾਂਸੀ ਤੇ ਲਟਕਾਇਆ ਜਾਵੇ, ਫਿਰ ਅਸੀਂ ਕਿਉਂ ਹੌਲੀ ਹੌਲੀ ਇਹਨਾਂ ਤਿੰਨਾਂ ਇਨਕਲਾਬੀ ਸ਼ਹੀਦਾਂ ਨੂੰ ਵੱਖ ਕਰ ਬੈਠੇ? ਸਾਥੀ ਸ਼ਿਵ ਵਰਮਾ ਆਪਣੀ ਯਾਦਾਂ 'ਚੋਂ ਸੁਖਦੇਵ ਨਾਲ ਜੁੜੀ ਇੱਕ ਮਿੱਠੀ ਯਾਦ ਦੀ ਸਾਂਝ ਪਾਉਂਦਿਆਂ ਲਿਖਦੇ ਨੇ, ਜਦ ਪਹਿਲੀ ਵਾਰੀ ਕਾਨਪੁਰ ਅੰਦਰ ਸੁਖਦੇਵ ਨਾਲ ਮੁਲਾਕਾਤ ਹੁੰਦੀ ਹੈ ਤਾਂ ਮੁੱਢਲੀ ਜਾਣ ਪਛਾਣ ਵਿੱਚ ਮੈਂ ਆਪਣਾ ਨਾਮ ਪ੍ਰਭਾਤ ਦੱਸਿਆ ਤੇ ਉਹ ਹੱਸ ਪਿਆ ਤੇ ਹੱਸਦੇ ਹੱਸਦੇ ਸਾਹੋ ਸਾਹੀ ਹੋ ਗਿਆ। ਮੈਂ ਪੁੱਛਿਆ ਆਖਿਰ ਇਸ ਵਿੱਚ ਇੰਨਾ ਹੱਸਣ ਵਾਲੀ ਕਿਹੜੀ ਗੱਲ ਸੀ? ਤਾਂ ਸੁਖਦੇਵ ਨੇ ਕਿਹਾ, ਸਾਲੇ ਕੰਮ ਕਰੇਗਾ ਇਨਕਲਾਬੀਆਂ ਦਾ ਤੇ ਨਾਂ ਰੱਖੇਗਾ ਕਵੀਆਂ ਵਾਲੇ। ਮੈਂ ਕਿਹਾ ਇਹ ਤਾਂ ਪਾਰਟੀ ਦੇ ਅੰਦਰ ਦਾ ਨਾਂ ਹੈ, ਬਾਹਰਲਾ ਨਾਂ ਤੇ ਪ੍ਰਾਣਨਾਥ ਹੈ। ਅੱਖਾਂ ਮਟਕਾਉਂਦੇ ਹੋਏ ਸੁਖਦੇਵ ਬੋਲਿਆ, ਜੇ ਕਿਸੇ ਲੜਕੀ ਨਾਲ ਵਾਹ ਪੈ ਗਿਆ ਨਾ ਤਾਂ ਨਾਂ ਲੈਣ ਦੀ ਬਜਾਏ ਚੱਪਲਾਂ ਨਾਲ ਹੀ ਗੱਲਾਂ ਕਰੂਗੀ। ਹੱਸਦਿਆਂ ਹੱਸਦਿਆਂ ਗੰਭੀਰ ਹੋ ਜਾਣਾ ਵੀ ਉਸਦੇ ਸੁਭਾਅ ਦਾ ਹਿੱਸਾ ਸੀ। ਕਿਸੇ ਗੱਲ ਜਾਂ ਸਮੱਸਿਆ ਨੂੰ ਦਿਲ ਹੀ ਦਿਲ ਵਿੱਚ ਇਕੱਲੇ ਬੈਠਿਆਂ ਘੰਟੇ ਬੱਧੀ ਸੋਚਦੇ ਰਹਿਣਾ ਵੀ ਉਸਦਾ ਸੁਭਾਅ ਸੀ। ਸ਼ਾਇਦ ਅਜਿਹਾ ਸੁਭਾਅ ਹੀ ਉਸਦੀ ਅਸਲ ਤਸਵੀਰ ਅਤੇ ਸ਼ਖਸੀਅਤ ਨੂੰ ਆਮ ਲੋਕਾਂ ਵਿੱਚ ਸਥਾਪਿਤ ਨਾ ਕਰ ਸਕਿਆ। ਮਸ਼ਹੂਰ ਹੋਣਾ ਸੁਖਦੇਵ ਦੀ ਹੋੜ ਨਹੀਂ ਸੀ। ਢੋਲ ਧਮੱਕਾ ਰੌਲਾ ਰੱਪਾ ਬੜਬੋਲੇ ਬਾਰਮੁਖੀ ਵਿਖਾਵਾ ਕਰਨ ਵਾਲੇ ਮਾਰਕੇ ਬਾਜਾਂ ਨੂੰ ਸ਼ਾਇਦ ਆਮ ਦੁਨੀਆਂ ਯਾਦ ਕਰਦੀ ਹੈ। ਸਾਥੀ ਸ਼ਿਵ ਵਰਮਾ ਲਿਖਦੇ ਨੇ ਕਿ ਸੁਖਦੇਵ ਭਗਤ ਸਿੰਘ ਤੋਂ ਬਿਲਕੁਲ ਉਲਟ ਸੀ। ਭਗਤ ਸਿੰਘ ਆਪਣੇ ਖਾਣ ਪੀਣ, ਆਪਣੇ ਸ਼ੌਂਕ, ਆਪਣੇ ਕੱਪੜਿਆਂ ਦੇ ਮਾਮਲੇ 'ਚ ਦੂਜਿਆਂ ਦੀ ਲੋੜਾਂ ਬਾਰੇ ਘੱਟ ਸੋਚਦਾ ਸੀ, ਜਦਕਿ ਸੁਖਦੇਵ ਆਪਣੀ ਲੋੜਾਂ ਦੀ ਥਾਂ ਦੂਜਿਆਂ ਦੀ ਨਿੱਜੀ ਲੋੜਾਂ ਅਤੇ ਸਹੂਲਤਾਂ ਪ੍ਰਤੀ ਜ਼ਿਆਦਾ ਸੋਚਦਾ ਸੀ ਤੇ ਪੂਰਾ ਵੀ ਕਰਦਾ ਸੀ। ਪਿਆਰਿਓ, ਯਾਦ ਕਰੋ ਉਹ ਘਟਨਾ ਜਦੋਂ ਸਾਂਡਰਸ ਕਤਲ ਕੇਸ ਤੋਂ ਬਾਅਦ ਰਾਜਗੁਰੂ ਭਗਤ ਸਿੰਘ ਤੇ ਚੰਦਰ ਸ਼ੇਖਰ ਆਜ਼ਾਦ ਨੂੰ ਲਾਹੌਰ ਤੋਂ ਬਾਹਰ ਕੱਢਣਾ ਸੀ। ਉਹਨਾਂ ਦੇ ਪਹਿਰਾਵੇ, ਉਹਨਾਂ ਦੀਆਂ ਯਾਤਰਾ ਟਿਕਟਾਂ, ਫਿਰ ਭਗਵਤੀ ਚਰਨ ਬੋਰਾ ਦੀ ਪਤਨੀ ਦੁਰਗਾ ਦੇਵੀ ਯਾਨੀ ਕਿ ਦੁਰਗਾ ਭਾਬੀ ਨੂੰ ਪੱਛਮੀ ਨਿਵਾਸ 'ਚ ਭਗਤ ਸਿੰਘ ਦੀ ਪਤਨੀ ਦੇ ਕਿਰਦਾਰ ਵਿੱਚ ਸਾਥ ਦੇਣ ਲਈ ਤਿਆਰ ਕਰਨਾ ਉਹਨਾਂ ਵੇਲਿਆਂ 'ਚ ਕੋਈ ਸੌਖਾ ਕੰਮ ਸੀ? ਦੋ ਪਾਲੀ ਕਲਪਨਾ ਕਰਕੇ ਵੇਖੀਏ ਕਿ ਕੀ ਦਲੀਲਾਂ ਸੁਖਦੇਵ ਵੱਲੋਂ ਦਿੱਤੀਆਂ ਗਈਆਂ ਹੋਣਗੀਆਂ ਦੁਰਗਾ ਭਾਬੀ ਨੂੰ ਇੱਕ ਅੰਗਰੇਜ਼ੀ ਨੂੰ ਦਾ ਪਹਿਰਾਵਾ ਅਪਣਾਉਣ ਲਈ ਤਿਆਰ ਕਰਨ ਵੇਲੇ। ਗੁਪਤ ਰਹਿ ਕੇ ਆਪਣੇ ਇਨਕਲਾਬੀ ਸਾਥੀਆਂ ਦੀਆਂ ਲੋੜਾਂ ਪੂਰੀਆਂ ਕਰਨਾ ਅਤੇ ਰਾਖੀ ਕਰਨਾ ਸਿਰਫ ਸੁਖਦੇਵ ਦੇ ਹਿੱਸੇ ਆਇਆ। ਦੋਸਤੋ, ਸੁਖਦੇਵ ਐਸਾ ਇੱਕ ਦਿਨ 'ਚ ਨਹੀਂ ਸੀ ਬਣ ਗਿਆ, ਇਸ 'ਚ ਉਹਦੇ ਬਚਪਨ ਦੇ ਉਹ ਦੌਰ ਦੀ ਵੱਡੀ ਭੂਮਿਕਾ ਹੈ। ਜਦ ਪਿਓ ਦਾ ਸਾਇਆ ਸਿਰ 'ਤੇ ਨਾ ਹੋਵੇ, ਚਾਚੇ ਤਾਇਆਂ ਦੇ ਪਰਿਵਾਰਾਂ 'ਚ ਰਹਿਣਾ ਪਿਆ ਹੋਵੇ, ਗੁਰਬਤ ਅਤੇ ਥੋੜ੍ਹਾ ਨੂੰ ਸਹਿਣ ਕਰਨਾ ਉਦੋਂ ਹੀ ਸਿੱਖ ਲਿਆ ਸੀ ਸੁਖਦੇਵ ਨੇ। ਆਪਣੇ ਵੱਡੇ ਭਰਾ ਦੇ ਬਚਪਨ ਬਾਰੇ ਮਥੁਰਾ ਦਾਸ ਥਾਪਰ ਲਿਖਦੇ ਨੇ, ਬਚਪਨ 'ਚ ਸੁਖਦੇਵ ਬਹੁਤ ਜ਼ਿੱਦੀ, ਅੜੀਅਲ ਤੇ ਸ਼ਰਾਰਤੀ ਸਨ। ਇਸ ਲਈ ਉਹਨਾਂ ਨੂੰ ਸ਼ਾਂਤ ਰੱਖਣ ਲਈ ਰੋਜ਼ ਪੋਸਟ ਦਾ ਡੋਡਾ ਦਿੱਤਾ ਜਾਂਦਾ ਸੀ। ਉਹਨਾਂ ਦੀ ਸ਼ਰਾਰਤਾਂ ਤੋਂ ਸਾਰੇ ਤੰਗ ਆ ਜਾਂਦੇ ਸਨ। ਦੋਸਤੋ, ਪੁਰਾਣਿਆਂ ਨੂੰ ਪਤਾ ਹੀ ਹੋਵੇਗਾ ਕਿ ਬੱਚਿਆਂ ਨੂੰ ਸਵਾਉਣ ਲਈ ਇਹ ਦੇਣਾ ਆਮ ਹੀ ਸੀ। ਐਸੀਆਂ ਸ਼ਰਾਰਤਾਂ ਵਿੱਚੋਂ ਇੱਕ ਦਾ ਜ਼ਿਕਰ ਕਰਦਿਆਂ ਸੁਖਦੇਵ ਦੇ ਤਾਇਆ ਜੀ ਦੇ ਪੁੱਤਰ ਜੈਦੇਵ ਜੀ ਵੀ ਲਿਖਦੇ ਨੇ, ਲਹਿਰਪੁਰ ਦੇ ਮੁਹੱਲੇ ਆਰਿਆ ਸਮਾਜ ਨੂੰ ਜਾਂਦਿਆਂ ਜਦੋਂ ਚਨਿਓਟ ਬਾਜ਼ਾਰ ਲੰਘ ਰਹੇ ਸਾਂ ਤਾਂ ਰਾਹ 'ਚ ਇੱਕ ਘੋੜਾ ਖੜਾ ਵੇਖ ਸੁਖਦੇਵ ਨੇ ਮੈਨੂੰ ਉਸ ਵੱਲ ਧੱਕਾ ਦਿੱਤਾ। ਘੋੜਾ ਡਰ ਉੱਠਿਆ ਤੇ ਘੋੜੇ ਦੇ ਖੁਰ ਥੱਲੇ ਆ ਕੇ ਮੇਰਾ ਪੈਰ ਕੁਚਲਿਆ ਗਿਆ। ਫਿਰ ਸੁਖਦੇਵ ਸਾਰੀ ਰਾਤ ਇੱਕ ਰੁੱਖ ਤੇ ਚੜ੍ਹ ਲੁਕ ਕੇ ਬੈਠਾ ਰਿਹਾ। ਦੋਸਤੋ, ਖੂਹ ਵਿੱਚ ਡਿੱਗੇ ਇੱਕ ਬੱਚੇ ਨੂੰ ਕੱਢਣ ਵੇਲੇ ਸੁਖਦੇਵ ਦਾ ਸਾਹਸ ਅਤੇ ਤਰਕੀਬ ਵੀ ਸੁਖਦੇਵ ਦੇ ਬਚਪਨ ਦੀ ਅਹਿਮ ਘਟਨਾ ਸੀ। ਸ਼ਹੀਦ ਸੁਖਦੇਵ ਅੰਦਰ ਇਹ ਗੁਣ ਸੀ ਕਿ ਉਹ ਨਾ ਉਮੀਦਾਂ ਵਿੱਚ ਉਮੀਦ ਤੇ ਨਿਰਾਸਿਆਂ ਵਿੱਚ ਆਸ ਜਗਾ ਦਿੰਦਾ ਸੀ। ਇੱਥੇ ਸੁਖਦੇਵ ਦੀ ਸ਼ਖਸੀਅਤ ਬਾਰੇ ਮਥੁਰਾ ਦਾਸ ਜੀ ਇੱਕ ਹੋਰ ਘਟਨਾ ਸਾਂਝੀ ਕਰਦਿਆਂ ਲਿਖਦੇ ਨੇ, ਲੈਲਪੁਰ ਸਾਡੇ ਘਰ ਕੋਲ ਲਾਲਾ ਪੰਜਾਬ ਰਾਏ ਰਹਿੰਦੇ ਸਨ। ਉਹਨਾਂ ਦੇ ਇਕਲੌਤਾ ਪੁੱਤਰ ਧਨਪਤ ਰਾਏ, ਜੋ ਉਹਨਾਂ ਵੇਲਿਆਂ 'ਚ MA ਪਾਸ ਸੀ, ਪਰ ਬਦਕਿਸਮਤੀ ਨਾਲ ਉਸਦੇ ਚੇਚਕ ਯਾਨੀ ਸਮਾਲ ਪੋਕਸ ਨਿਕਲੀ ਤੇ ਹੌਲੀ ਹੌਲੀ ਵਿਖਾਈ ਦੇਣਾ ਬੰਦ ਹੋ ਗਿਆ। ਉਹ ਉਦਾਸੀ ਤੇ ਨਿਰਾਸ਼ਾ ਨਾਲ ਘਿਰ ਗਿਆ। ਸੁਖਦੇਵ ਉਦੋਂ 7ਵੀਂ 8ਵੀਂ ਕਲਾਸ 'ਚ ਪੜ੍ਹਦੇ ਸੀ। ਪੜ੍ਹਨ ਸਿੱਖਣ ਬਹਾਨੇ ਉਹਨਾਂ ਨੇ ਬਹੁਤਾ ਸਮਾਂ ਧਨਪਤ ਰਾਏ ਨਾਲ ਹੀ ਬਤੀਤ ਕਰਨਾ। ਉਹਨਾਂ ਨੇ ਸਵਾਲ ਪੁੱਛਣੇ, ਧਨਪਤ ਰਾਏ ਨੇ ਜਵਾਬ ਦੇਣੇ। ਹੌਲੀ ਹੌਲੀ ਸੁਖਦੇਵ ਨੇ ਆਸੇ ਪਾਸੇ ਦੇ ਵਿਦਿਆਰਥੀਆਂ ਨੂੰ ਨਾਲ ਜੋੜਿਆ ਤੇ ਧਨਪਤ ਰਾਏ ਨੂੰ ਜਿਉਣ ਦਾ ਇੱਕ ਮਕਸਦ ਦਿੱਤਾ। ਰੌਸ਼ਨੀ ਗਵਾ ਕੇ ਵੀ ਧਨਪਤ ਨੇ ਸਿੱਖਿਆ ਨਾਲ ਦੂਜਿਆਂ ਨੂੰ ਰੋਸ਼ਨ ਕੀਤਾ। ਧਨਪਤ ਸਾਰੀ ਉਮਰ ਸੁਖਦੇਵ ਨੂੰ ਯਾਦ ਕਰਦਾ ਰਿਹਾ। ਦੋਸਤੋ, ਸੁਖਦੇਵ ਹੋਵੇ ਜਾਂ ਭਗਤ ਸਿੰਘ, ਉਹ ਇਤਫਾਕਨ ਇਨਕਲਾਬੀ ਨਹੀਂ ਸੀ ਬਣ ਗਏ। ਉਹਨਾਂ ਦੇ ਪਰਿਵਾਰ ਖਾਨਦਾਨੀ ਦੇਸ਼ ਭਗਤ ਸਨ। ਇੱਕ ਪਾਸੇ ਭਗਤ ਸਿੰਘ ਦੇ ਦਾਦਾ ਅਰਜਨ ਸਿੰਘ, ਪਿਤਾ ਕਿਸ਼ਨ ਸਿੰਘ, ਚਾਚੇ ਅਜੀਤ ਸਿੰਘ ਤੇ ਸਰਵਨ ਸਿੰਘ
पगड़ी संभाल जट्टा अंदोलन की रीढ़ की हड्डी सन तां शहीद सुखदेव के घर भी गर्म ख्याली कांग्रसी धड़े का नेता लाला चिंत राम थापड़ भारत माता सोसायटी के करता तरता सन। सरदार अजीत सिंह जे रूह पोश रह के सोसायटी लिए काम करते सन तो लाला चिंत राम अते बांके दयाल जिन्हां दी अमर रचना पगड़ी संभाल जट्टा गीत असी अक्सर सुनते हैं दोवें लैलपुर अंदर खुलेआम सोसायटी लिए काम करते सी। 1907-1919 दे दौर च लाला चिंत राम की गिरफ्तारियां वेले पुलिस अक्सर उन्होंने घर की तलाशी रहिंदी सी ते ए सब सुखदेव दे सामने वापरदा। इंज सुखदेव अंदर एक ऐसी शख्सियत ने जन्म लिया जिस करके वह भारत नौजवान सभा पंजाबी स्टूडेंट यूनियन ते हिंदुस्तान रिपब्लिक एसोसीएशन का कामयाब प्रबंधक बनिया ते पुलिस तो बच बचा के अपनी जत्थेबंदी के हर काम नूं सिरे चढ़ाया। दोस्तों असी जिक्र किया सी कि कौन की खट गया ते किसने की गवा दिता। सुखदेव की गिरफ्तारी तो बाद उसके भरा मथुरादास थापर नूं नौकरी तो कढ दिता गया। पुलिस तफतीश के नाम से हर निक्की वड्डी वारदात वेले 20-25 दिन उन्होंने थाणियां विच तंग परेशान किया जाता। लैलपुर छड्ड जे उह सहारनपुर आ गए जां होपड़ च काम करन लगे तो 1943 तक CIDS परिवार को तंग परेशान करती रही। इस परिवार की लखां की जायदाद और फ्लोर मिल आटा चक्की कुरक कर ली गई, मिल ढह ढेरी कर दिती गई ते सारी मशीनरी बर्बाद कर दिती गई। सुखदेव राज विरुद्ध चले मुकदमे अंदर जयगोपाल ते हंसराज बोरा जो बदकिस्मती नाल दूरों नेड़ों सुखदेव के रिश्तेदार भी सन उन्होंने यह भी गवाही दिती कि सुखदेव की माता ने क्रांतिकारियों लाहौर चो बाहर कढ़न अते होरां नूं घर च पनाह देण विच मदद की, जिस करके माता रली देवी नूं भी पुलिस के जबर का शिकार होना पिया। पर उन्हां दा हमेशा इक्को बयान रहा कि सुखदेव मेरा पुत्र है, वह मैनूं जिथे लै जांदा मैं जांदी सी। प्यारियो जदके शहादत कुरबानी जज्बा सब इक्को जिहा पर त्रासदी है कि कई तो गवा के जमीन जायदाद सन्मान ते नाम खट गए ते कई गवा के बिल्कुल ही फना हो गए। किड्डा महान सी, किड्डा महान है साडा अणगौलिया नायक, साडा अनसंग हीरो सुखदेव, सुखदेव राज थापर। दोस्तों साडे शहीद साडा माण ने इन्हां दी बणदी थां इन्हां नूं जरूर दईए। जे वीडियो चंगी लगे तो होरां नाल जरूर सांझी करना। भगत सिंह सुखदेव राजगुरु जिंदाबाद, इनकलाब जिंदाबाद। मेरा रंग दे, मेरा रंग दे बसंती चोला, मेरा रंग दे बसंती चोला, माई रंग दे बसंती चोला, माई रंग दे बसंती चोला।